दीदी बेबे सोचे दिन नहीं आने को हां बेबे किधर चल गई पता नहीं इतन भी सच्चा मत कुल ली की बेबे का पानी डाल दो तो आके लड़ूंगी मैं तो समझ ही नहीं आ रही पता नहीं क्यों इतना बेबे जीरे बाजी कर दी भी दस दो मिनट बंदा लेट हो जाता इन्हें दस तो फोन आ तू तो हूं आई है तो शुरू तो यही कर दी है मेरे नाल मैं तो नहीं सुनिया नहीं जाता है मैं तो दसो मैं तो पता नहीं की खिज जी चढ़ देंदी है मैं तो तू की मैं सुनी जाने हो सयाने जी तू कुछ भी नहीं बोल नहीं दीदी जायज जायज हुंदा भी चलो ना जब अपनी गलती नहीं हुंदी फिर तो कम से कम सोचना चाहिए बेबे नु वो तो सोचती नहीं बोलन लगे देख देंगी कि अगले पिछले सारे गणे आ जांदी है फिर वो तो शुरू तो ही मत है की करी अग मच मैं देख के तेन पानी गर्म करना आ गया बेबे जिदे च अग नहीं मचदी मैं की कर अग नहीं मचदी पहला किवें मच जांदी सी हुण तैनूं पता वे नहीं जाणागा मेरे करके तो तुसीं ऐ करदी हुंनी हो बेबे ऐ को तो कहनी है मैं जान के नहीं बेचारी अग्गे जान के नहीं बेचारी जिदे दे ओ आई है ना उदे दे तू बाली चंबल गई पहला भज भज काम करदी सी उत्ते काम दा डक्का नहीं तोड़दी हुण तां तू बेबे बस हुण हो जू 10 मिंट लगे हुण नहीं ए हुंदा पानी पहला जुत्ता धरिया नहीं हैगा हुण तां मैं तां जांदी नहीं पड़ीए क्यों बेबे तू बस डब्बा के धरती हुण हथ नु मुड़ के आना सी मैं तां जांदू ही नहीं हैगी बेबे तू तो ही करी जानी है ओही करी जानी मैं तां आपी हूं करदी हैगी ओही गल होगी अज जो जग नहीं मच्ची पता नहीं की उनु हो गया ते कहंदी मच पैंदी फिर भी ओदा ही कुछ करदा सी बथेरा चमका चमका पा लेनी मेरा सूट भी नहीं अग लाया धोता नहीं है जो तुम पता सी मैं जाना सी ना पानी गर्म किया सूट भी नहीं धोता मेरे बार ऐ कर दी हो गई ना मेरा चप्पल जोड़ा सामभ के रखो चल बेबे तेरा कुछ कर दी है कर दी ज्यादा जवान चलती है मैं तो जो थोड़े वर्गी होंगी सी ना सारे घर के बच्चे काम करती रही सी तुम तो इतनी बह जानी हो जिथे बैठ के रही उठती ही नहीं है उतो बेबे हम करी तो जाने सारा कंपनी तो निकी निकी गल ते चिड़चिड़ ना करया तेरा तो मैं पता किन्ना क कर दी तू तो करती हो आ करती सी तू तो ये भी कर लो हटाती मैं की कर लो हटाती फिर अभी मैं सारा काम कर दूंगा फिर भी नहीं लड़ी जानी है लड़ी जानी है ए तो गिठ दी जवान लगी है तो मुरे बोल दूंगी आ बोलना नहीं दीदी मैं बोलदी नहीं हैगी बेबे बुलवाउंदी आ फिर बुलवाउंदी है काम करदे नु भी तो टोकी जानी फिर ओ तो अगला फिर बोलूगा ही करती है तू काम तेरा तो मैं पता काम तो डक्का नहीं तोड़ के दंदी जवान लगी आपकी सस मूहरे घरे जवान चलाई नहीं जी मैं तेरी जवान चलती आ ना किसी बड़े छोटे की लिहाज ना कपड़ा लैन सिर ते ना चुन्नी ना कुछ होर लोट नहीं आस ओट आंदी होंगी सी बस करो जेडिया हुण बीत गईयां हुण की थोनू दसां मैं तुसीं बड़ा होना करदे बेबे बिना गल तो बहुत लड़दी है इन्ना कलेश करदी है ना सारा काम करके दिंदे आ सी हुण कदे कहंदे काम पिछे हुण कहदी सत्ते चुन्नी नहीं लैंदियां बापू ओए हुण सस्सां तां एवें बोलदियां हुंदियां ने हुण की दसां तैनूं मैं पुरानियां जिहड़ियां इहदे नाल बीतियां आपदियां तां इह भुल गई इह भी ओसे तों ही लोट आउंदी सीगी बुढ़ी लैंदी सी इहनूं बेहे कड़ाहे वांगू जीने नहीं देना ना अंदर ना बाहर करांगे की फिर अपा जी बेबे वापस आ जाए बेबे वापस मरी नूं इन्ना टाइम हो गया मरी नूं टाइम तां हो गया जी
ਦੀਦੀ ਸਕੀਮ ਆਪਾਂ ਕੋਈ ਲੜਾਨੇ ਆ ਸਕੀਮ ਦੱਸ ਤਾਂ ਦੇ ਕੀ ਕਰੇਂਗੀ ਨਹੀਂ ਹੁਣ ਤੁਹਾਨੂੰ ਨਹੀਂ ਮੈਂ ਦੱਸਦੀ ਹੈਗੀ ਬਸ ਹੁਣ ਮੈਂ ਤੁਹਾਨੂੰ ਕਰਕੇ ਦਿਖਾਉਂਗੀ ਹੁਣ ਤੁਸੀਂ ਦੇਖਦੇ ਜਾਓ ਚਲ ਠੀਕ ਹੈ ਫਿਰ ਆ ਜਾਓ ਮੈਂ ਕੀ ਜਾਣੂਗੀ ਬਾਲਾ ਹੀ ਦੁਖੀ ਕਰਦੀ ਮੈਂ ਕੱਪੜੇ ਧੋ ਦੋ ਨਾਲੇ ਸਾਰਾ ਕੰਮ ਕਰਦੇ ਆ ਆ ਲਾ ਦੇ ਪਰੇ ਹੁਣ ਕਰਦੇ ਇਹਨਾਂ ਨੂੰ ਦੋ ਮੈਂ ਆ ਰੱਖਦਾ ਅੰਦਰ ਇੱਕ ਤਾਂ ਤੀਜੇ ਰਹਿਣਾ ਸਾਈਕਲ ਜਾਂ ਖਰਾਬ ਹੋ ਜਾਂਦਾਗਾ ਤੇ ਬਾਕੀ ਜੇ ਜਮੀ ਨਹੀਂ ਦੇਖਦੇ ਮਾੜਾ ਮੋਟਾ ਚਲਾਉਣ ਲੱਗੇ ਨਾ ਜਦੋਂ ਬੁੜੇ ਜੀ ਨੂੰ ਫੂਕਿਆ ਗਿਆ ਸੀ ਆ ਕਲਕਣੀ ਉਹਦੀ ਫੁਲਕਾਰੀ ਨਾਲ ਫੂਕੀ ਕੇ ਕਿਉਂ ਪੋੜ ਲਿਆ ਕੇ ਸਿੱਟਿਆ ਕਰੇ ਉਹ ਮੈਂ ਨਾ ਤੇਰਾ ਪਾਣਾ ਮਾਰੂੰਗਾ ਆ ਚੱਕ ਬੇਬੇ ਦੀ ਫੁਲਕਾਰੀ ਚੱਕ ਲੈਣਾ ਤੂੰ ਤੇ ਵੀ ਜਾਵੇ ਲਾਡਲੀ ਸੀ ਉਹ ਮੈਨੂੰ ਤਾਂ ਲਾਡਲੀ ਹੈਗੀ ਸੀ ਭਾਈ ਮੇਰੀ ਮਾਂ ਸੀਗੀ ਹੈ ਉਹ ਤੂੰ ਵੀ ਤਾਂ ਉਸੇ ਤੋਂ ਡਰਦੀ ਸੀਗੀ ਬਥੇਰਾ ਰੱਤ ਪਾਇਆ ਉਹਨੇ ਮੈਨੂੰ ਘਰ ਚ ਜਾਣ ਨਹੀਂ ਦਿੱਤਾ ਉਹਨੇ ਜਿੰਨਾ ਚਿਰ ਰਹੀ ਆ ਰੋਟੀ ਸੂਣੀ ਤੇ ਰੱਖੀ ਆ ਉਹ ਤਾਂ ਵੀ ਚਿੱਤਾਂ ਦੇ ਜੋਗੀ ਸੀਗੀ ਉਦੋਂ ਉਹਨਾਂ ਨਾਲ ਹੁਣ ਤੂੰ ਅੱਗੇ ਨੂਹਾਂ ਤੇ ਕਰਦੀ ਐ ਐਵੇਂ ਉਦੋਂ ਤੂੰ ਕਿਵੇਂ ਡਰਦੀ ਹੁੰਦੀ ਸੀ ਉਹਦੇ ਤੋਂ ਹਾਂ ਨਾਲੇ ਮੇਰੀ ਗੱਲ ਸੁਣ ਲੈ ਬੇਬੇ ਦੀ ਫੁਲਕਾਰੀ ਅੱਜ ਤੋਂ ਬਾਅਦ ਹੁਣ ਤਾਂ ਨਾ ਰੱਖ ਉਹਦੇ ਕੋਲ ਉੱਥੇ ਨਹੀਂ ਗੰਦ ਪਾਉਣਾ ਫਿਰ ਇਹ ਉੱਥੇ ਨਹੀਂ ਰੱਖਣੀ ਓ ਗੰਦ ਜੇ ਪਾਉਂਦੀ ਆ ਨਾ ਉਧਰ ਮੇਰੇ ਵਾਲੇ ਪਾਸੇ ਧਰਿਆ ਜਿਹੜੀ ਪਤਾ ਨੂੰ ਅੱਗ ਲਾਇਆ ਕਿਤੇ ਓਏ ਐ ਨਾ ਬੋਲਾ ਆਪਦੀ ਜਵਾਨ ਚੋਂ ਆ ਮੈਂ ਤੈਨੂੰ ਅੱਗ ਲਾ ਕੇ ਫੂਕ ਦੂੰਗਾ ਜੇ ਬੇਬੇ ਦੀ ਫੁਲਕਾਰੀ ਨਾ ਤੈਨੂੰ ਕੁਝ ਹੋਰ ਕਹੇਗਾ ਨਾ ਪਿੱਛੇ ਓ ਮੇਰੀ ਗੱਲ ਸੁਣ ਲੈ ਭਾਈ ਆ ਤੇਰੀ ਵੱਡੀ ਬੀਬੀ ਦੀ ਫੁਲਕਾਰੀ ਸੇ ਲਿਆ ਕੇ ਛੱਡਤੀ ਤੇਰੀ ਮਾਂ ਨੇ ਲੈ ਮੈਨੂੰ ਫੜਾ ਦੇ ਮੈਂ ਰੱਖ ਲੂੰਗੀ ਸਾਹ ਆ ਇਹ ਰੱਖੂਗੀ ਸਾਮ ਕੇ ਹੁਣ ਇਹਨੂੰ ਓ ਕਾਦਰ ਕਰਿਆ ਕਰ ਕਿਉਂ ਇੱਕ ਬੇਬੇ ਦੀ ਨਿਸ਼ਾਨੀ ਆਖਰੀ ਇਹਨੂੰ ਰੱਖ ਲੈ ਲੈ ਕਰੀ ਉੱਤੇ ਇਹਨੂੰ ਹਾਂ ਓ ਲੈ ਲੂੰਗੀ ਫੇਰ ਕੀ ਹੋ ਗਿਆ ਘਰ ਦੀ ਬਹੂਆ ਜੇ ਲੈ ਲੂੰਗੀ ਫੇਰ ਕੀ ਆ ਤੂੰ ਤਾਂ ਨਹੀਂ ਇਸ ਜੋਗੀ ਹੈਗੀ ਭਾਈ ਰੱਖ ਲੈ ਤੁਹਾਡੇ ਨਾਲ ਮੱਥਾ ਵਾਲਾ ਤੂੰ ਤੇ ਇੰਨਾ ਵਰਗਾ ਹੋ ਰਿਹਾ ਇੰਨਾ ਵਰਗਾ ਹੋ ਰਿਹਾ ਨਾਲ ਹੋ ਗਿਆ ਫੁਲਕਾਰੀ ਉਹ ਦੱਸ ਕੁਝ ਨਹੀਂ ਹੁੰਦਾ ਕਿੱਥੇ ਮੱਥਾ ਲੱਗ ਜਾਂਦਾ ਇਹਨਾਂ ਨਾਲ ਪਾਗਲਾਂ ਆ ਨਾਲ ਮੇਰਾ ਇਹ ਜੋਗੇ ਨਹੀਂ ਹੈਗੇ ਨਾ ਕੰਮ ਕਰਨ ਦੇਣ ਨਾ ਚੱਜ ਦਾ ਨਾ ਖੁਦ ਕਰਨ ਆ ਗਿਆ ਭਾਈ ਆ ਬੇਬੇ ਕਿੱਧਰੋਂ ਆਇਆ ਗਾ ਹੁਣ ਤੂੰ ਉਹ ਬੇਬੇ ਉਹ ਰਾਣੇ ਕੇ ਗਿਆ ਸੀ ਅੱਛਾ ਵੈਸੇ ਬੈਠੇ ਸੀ ਕੱਪਾ ਕੱਪਾ ਮਾਰ ਰਹੇ ਖੇਤ ਕੂਤ ਗੇੜਾ ਮਾਰਿਆ ਕਰ ਕੋਈ ਗੱਲ ਨਹੀਂ ਬੇਬੇ ਬੇ ਬਾਪੂ ਕਿੱਧਰ ਗਿਆ ਅੱਜ ਕੁਛ ਨਹੀਂ ਇੱਥੇ ਸਾਈਕਲ ਜਾਂ ਸਮਾਰਦਾ ਪਤਾ ਨਹੀਂ ਕਿੱਧਰ ਵਗ ਗਿਆ ਖੇਤਾਂ ਵੱਲ ਨਾ ਵਗ ਗਿਆ ਹੋਵੇ ਹਾਂ ਉਧਰ ਹੀ ਵਗ ਗਿਆ ਹੋਣਾ ਰੋਟੀ ਰੋਟੀ ਖਾ ਲਈ ਸੀ ਤਾਂ ਹਾਂ ਰੋਟੀ ਖਾ ਕੇ ਗਿਆ ਸੀ ਠੰਡ ਬਾਲੀ ਹੋ ਜਾਂਦੀ ਅੱਜ ਕੱਲ ਹੋਰ ਠੰਡ ਹੈਗੀ ਬਾਲੀ ਆ ਕੋਟੀਆਂ ਕੁਟੀਆਂ ਪਾ ਕੇ ਰੱਖਿਆ ਕਰੋ ਹਾਂ ਤੇ ਹੈ ਜੀ ਹਾਂ ਬਾਬੀ ਅਜੇ ਤੱਕ ਕੰਮ ਨਹੀਂ ਖਤਮ ਹੋਏ ਬਸ ਹੋ ਗਏ ਥੋੜਾ ਜਿਹਾ ਰਹਿ ਗਿਆ ਝਾੜੂ ਜਿਹਾ ਮਾਰਨ ਵਾਲੀ ਰਹਿੰਦਾ ਸੀ ਕੀ ਹੈ ਨਹੀਂ ਸਾਰਾ ਦਿਨ ਤੇਰੇ ਕੰਮ ਖਤਮ ਹੁੰਦੇ ਜੀ ਛੋਟੀ ਤਾਂ ਕਰਾਉਂਦੀ ਨਹੀਂ ਫਿਰ ਇਹੀ ਕਰੂਗੀ ਆ ਇਹਦੀ ਲੱਤ ਨੂੰ ਕੀ ਹੋ ਗਿਆ ਟੰਗਣ ਨੇ ਉਤੋਂ ਕੰਮ ਨਹੀਂ ਕਰਦੀ ਢੇਲਾ ਨਹੀਂ ਕਰਦੀ ਇਹਨੂੰ ਪਤਾ ਨਹੀਂ ਮਾਰ ਕੇ ਲਾ ਲਾ ਪੁੱਤ ਝਾੜੂ ਬੋਲੀ ਕਿਦਾਂ ਜਾਂਦੀ ਕਰਦੀ ਉੱਥੇ ਵੀ ਉਹ ਦੇਖ ਕੂੜਾ ਉਹ ਦੇਖ ਉਹ ਦੇਖ ਉਹਨੇ ਤਾਂ ਨਹੀਂ ਕੁਝ ਕਰਿਆ ਤੁਸੀਂ ਤਾਂ ਕਰ ਲੋ ਆ ਹੁਣ ਇਹ ਦੇਊਗੀ ਸਾਨੂੰ ਮੱਤਾਂ ਆ ਗਿਆ ਮੇਰਾ ਪੁੱਤ ਆ ਪੋਤਾ ਆ ਗਿਆ ਤੇਰੇ ਬੋਲੀ ਨਹੀਂ ਆ ਤੂੰ ਤੈਨੂੰ ਹੋਇਆ ਤੂੰ ਕੀ ਬੋਲਦੀ ਐ ਕੀ ਬੋਲਣ ਨੂੰ ਤੂੰ ਕਿਵੇਂ ਹੈ ਤੂੰ ਇਹ ਤੇ ਕਿਵੇਂ ਕੰਨ ਭਰਦੀ ਐ ਕੰਨ ਭਰਦੀ ਆ ਤੈਨੂੰ ਹੋਇਆ ਕੀ ਐ ਚੱਲ ਅੰਦਰ ਤੂੰ ਚੱਲ ਅੰਦਰ ਬੋਲੀ ਕਿਦਾਂ ਜਾਨੀ ਐ ਤੂੰ ਤੂੰ ਅੰਦਰ ਚੱਲ ਪੁੱਤ ਬੇਬੇ ਮੈਂ ਤੋ ਕਰਾ ਲੂਗੀ ਕੁਛ ਤੂੰ ਹੀ ਮੱਥਾ ਮਾਰ ਇਹਦੇ ਨਾਲ ਮੇਰੇ ਕੋਲ ਨਹੀਂ ਵੱਜਦਾ ਨਾ ਤੂੰ ਇੱਥੇ ਬਹਿ ਕੇ ਮੇਰੇ ਫੜੇ ਰੱਖਣਾ ਹੈ ਰੱਬਰ ਬੈਠ ਗਈ ਤੇਰੇ ਚੱਲ ਖੜੀ ਹੋ ਕੰਮ ਕਰ ਲਾ ਰੱਖੀ ਨੇ ਕੰਮ ਤੇ ਤੇ ਫਿਰ ਹੋਰ ਕੌਣ ਕਰੂਗਾ ਕੰਮ ਤੂੰ ਕਾਹਦੇ ਵਾਸਤੇ ਹੈ ਹੁਣ ਤੂੰ ਮੇਰੀ ਜਗ੍ਹਾ ਲਵੇਂਗੀ ਕੀ ਹੋ ਰਿਹਾ ਨੇ ਨਾ ਫਲਕਾਰੀ ਮੇਰੀ ਕਿਵੇਂ ਸਿੱਟੀ ਸੀ ਫਲਕਾਰੀ ਸਿੱਟੀ ਸੀ ਤੇਰੀ ਬੁੜੀ ਦੀ ਫਲਕਾਰੀ ਹੈ ਤੇਰੀ ਫਲਕਾਰੀ ਕਿੱਥੇ ਆ ਹਾਂ ਤੂੰ ਸਾਰਾ ਕੁਛ ਭੁੱਲ ਗਈ ਆਪਣੇ ਭੁੱਲ ਗਈ ਸਾਰੇ ਯਾਦ ਰਹਿੰਦੇ ਨੇ ਮੇਰੀ ਰੋਟੀ ਨਹੀਂ ਪਾਈ ਤੈਨੇ ਰੋਟੀ ਨਹੀਂ ਪਾਈ ਮੇਰੇ ਬਾਪ ਦੀ ਸੌਕਣ ਲੈ ਕੰਮ ਨਹੀਂ ਧੰਦਾ ਨਹੀਂ ਬਹੂਆਂ ਦੇ ਪਿੱਛੇ ਫਿਰ ਜਾਓ ਨਹੀਂ ਫਲ ਬੈ ਰਹੀ ਹੈ ਨਹੀਂ ਸੌਕਣੇ ਨੂੰ ਅੱਜ ਕੀ ਹੋ ਰਿਹਾ ਤਾਂ ਬੁੜੀ ਵਾਲੇ ਲੱਛਣ ਕਰੀ ਜਾਂਦੀ ਆ ਨਾਲੇ ਫਲਵੈਰੀ ਤਾਂ ਮੈਨੂੰ ਬੁੜੀ ਕਹਿੰਦੀ ਹੁੰਦੀ ਸੀ ਚੱਲੇ ਤੇ ਬਾਪੂ ਨਾਲ ਕਰਦੀ ਆ ਗੱਲ ਮੈਂ ਤੁਹਾਨੂੰ ਇੱਕ ਗੱਲ ਦਾ ਪਤਾ ਲੱਗ ਗਿਆ ਨਾਲੇ ਕੀ ਹੋ ਗਿਆ ਉਹ ਦੇਖ ਲੈ ਛੋਟੀ ਕੀ ਕਰੀ ਜਾਂਦੀ ਆ ਤਾਂ ਬੁੜੀ ਵਾਲੇ ਲੱਛਣਾਂ ਤੇ ਆ ਰਹੀ ਆ ਦੱਸਾਂ ਹੁਣ ਤੈਨੂੰ ਮੈਂ ਕਦੋਂ ਦੀ ਲੱਗ ਰਹੀ ਆ ਮੈਨੂੰ ਫਲਵੈਰੀ ਫਲਵੈਰੀ ਕਰਨ ਐ ਤਾਂ ਫਿਰ ਕੱਲੀ ਬੁੜੀ ਕਹਿੰਦੀ ਸੀ ਇਹਨਾਂ ਤਾਂ ਪਤਾ ਵੀ ਨਹੀਂ ਹੈਗਾ ਉਹ ਤਾਂ ਮੈਨੂੰ ਵੀ ਪੋਤਾ ਪੋਤਾ ਕਰੀ ਜਾਂਦੀ ਹੋਰ ਮੁੰਡੇ ਨੇ ਵੀ ਨਾਲੇ ਚੱਕ ਕੇ ਉਹਨੇ ਉਹ ਬੁੜੀ ਵਾਲੀ ਫਲਕਾਰੀ ਲੈ ਲਈ ਨਾਲੇ ਮੈਂ ਤੈਨੂੰ ਕੀ ਕਿਹਾ ਸੀ ਉਹਨੂੰ ਅੱਗ ਲਾ ਦੇ ਫਲਕਾਰੀ ਜੀ ਨੂੰ ਚੱਕ ਕੇ ਉਹਨੇ ਲੈ ਲਈ ਨਾਲੇ ਆਪਾਂ ਇਤਕੀ ਸਰਾਦ ਨਹੀਂ ਦਿੱਤੇ ਸਾਰਾ ਕੁਝ ਸੁਣਾਈ ਜਾਂਦੀ ਆ ਹੁਣ ਮੈਨੂੰ ਉਹ ਓਏ ਹੁਣ
ਇੱਕ ਤੈਨੂੰ ਮੈਂ ਤੈਨੂੰ ਇੰਨੇ ਵਾਰੀ ਸਮਝਾਇਆ ਤੂੰ ਬੁੜੀ ਦੀ ਫੁਲਕਾਰੀ ਨਾ ਸਿੱਟ ਨਾ ਸਿੱਟ ਉਦੋਂ ਹੀ ਪੰਗਾ ਪਿਆ ਫਿਰ ਮੈਂ ਤਾਂ ਰੱਖੀ ਨਹੀਂ ਹੈਗੀ ਸੀ ਮੈਂ ਤਾਂ ਰੱਖਦੀ ਨਹੀਂ ਹੈਗੀ ਓਏ ਹੁਣ ਕਰੀਏ ਕੀ ਹੁਣ ਇਹ ਮੈਂ ਤਾਂ ਮਸਾ ਖੜਾ ਸੜਾ ਸੀ ਤੇਰੀ ਮਾਂ ਤੋਂ ਹੁਣ ਮੇਰਾ ਦਿਮਾਗ ਖਾਣ ਨੂੰ ਫੇਰ ਵੀ ਐ ਨਾ ਬੋਲ ਐ ਨਾ ਬੋਲ ਤੁਸੀਂ ਆਪ ਲੜੀ ਜਾਓਗੇ ਸੋਚੋ ਤਾਂ ਸਹੀ ਕੁਛ ਸੋਚਣਾ ਤਾਂ ਮੇਰੀ ਗੱਲ ਸੁਣ ਲਓ ਆਪਾਂ ਤਾਂ ਟੱਲੇ ਵਾਲੇ ਬਾਬੇ ਕੋਲੇ ਲੈ ਚੱਲਦੇ ਆ ਆਪਣਾ ਤਾਂ ਜਲੂਸ ਕੱਢ ਦੂਗੀ ਉਹ ਚਲ ਆ ਪਹਿਲਾਂ ਚੱਲ ਕੇ ਦੇਖਦੇ ਕੀ ਕਹਿੰਦੀ ਐ ਕੀ ਨਾ ਪਾਤ ਅਸੀਂ ਆਪਾਂ ਇਹ ਤੂੰ ਪਾਉਣੀ ਐ ਸਾਰੀ ਮੇਰੀ ਜਾਨ ਨੂੰ ਸਾਪੇ फिर तू अज कल काम कर ला काम बंदा बन जा बंदा जनाना ना बन ओ बीबी मैं की कहता यही करती है सारा कुछ मैं यही की कर दे तेनू याद नहीं थी की मैं की मैं क्या? की करने ला एनु पता बीबी कुड़िया ने कमा हुन मेनू की पता मैं ता बस कामकार चुलजा खुलजा रहना हुन मेनू ना मेरा ना कपड़ा ना नीड़ा ना सराद सारा कुछ भूल गया तू ते एनु लेवणा चाहिए मैं कहया सी मन कहंदी मर गई बुढ़ी हुन की आ ए ता मेनू फूक के चंगी समझदी है फुलकारी सिटदी थी मेरी फुलकारी कोई ना बीबी फड़ के फेर मेरे प्यो दी रन बहुआ नु तंग कर दिया हटदी नी बहुआ नु तंग करन तो हो जा हुण मंग ला माफी बेबे तो मरवा के रख ते नाले इहनू की लोड़ चल बेबे मेनू माफ कर दे जेडे भी कोई तेरे सूट सलाब दी पसंद दा ले ली तेरे श्राद भी पावांगे अच्छा सानू तंग ना कर अच्छा अच्छा चल बेबे कोई नहीं हुण तेनू पता ही आ बस जवाख ने इन्हां नू की पता हुण तू तां सियाणा बियाणा ओ बेबे मैं मेरी मन्नण भी ए तेनू पता किन्ना औखा करदी आ मेनू मगरो ना तू सुधार नहीं सकदा दो मार रैप ठेवे ओए हुण मुंडा लड़दा फिर मैं हुण तेनू की दसां मुंडा लड़दा सारा टब्बर मूरे ला रखिया लाणे दा ही सांभण दे ओ च आ गई तू सारा कुछ साम रखा तेरा दादी दादी तुम गुस्सा ना करो जो भी तुम चाहिए दवांगे बाजार चलते हाँ दादी तुम जो भी चाहिए दसो कपड़ा परिवार तेरा इना कर पता मेनू सारा पता कौन किन्ना करदा यही है बेबे आसी तो बथेरा कर सारे मेरे ते गल सिड़ दो तू ही पंगे पाउनी है साडी जान नू सियापे चल दादी चलिए चल बेबे आ जा तेनू दवा लैणा जेड़ी चीज लैनी है तू यार दादा बहाना सी बेबे मैं कहना नु किसे सियाने को लै चलदे ते थानू मैं कहया भी टल्ले वाले बाबे कोले लै चलदे चल आ हुआ पुत तू गल सियाणी करी और फिर चलदे आ जो दिखाने फिर की टल्ले वाले बाबे कोले लै जाने आ आहो बाबू चला गड्डी रन ते ई लोट आउ दी आहो बेबे बेबे हुण तेरी अखां ना काम घट कर दिया ने बजुर्ग करके गाहां चल गाहां दुकानां ने कई बाबा जी सत श्रीकाल जी लख निरंजन लख निरंजन जी माड़ा जा आयो देखो जी ओ साडी ना नूह च मेरी च भूत बेबे आ गई चलो भाई तू चलो मैं आना आयो ਉਹ ਕਿਤੇ ਨਹੀਂ ਬੇਬੇ ਇੱਥੇ ਬੈਠ ਤੂੰ ਆ ਅਗਲੀ ਦੁਕਾਨ ਜਾ ਲੈ ਰੰਗ ਬਰੰਗੀ ਗੱਡੀ ਚ ਲੈ ਕੇ ਚੱਲ ਮੈਨੂੰ ਗੱਡੀ ਆ ਇਹ ਲੈ ਗੱਡੀ ਆ ਬੇਬੇ ਤੂੰ ਬਹਿ ਜਾ ਇੱਥੇ ਦੇ ਕੋਈ ਬਿਠਾ ਜਾ
निरंजन बीबे बाबा जी ये मेरे घर वाली है ਇਹਦੇ ਚ ਸਾਡੀ ਦਾਦੀ ਆਈ ਪਈ ਆ ਔਰ ਇਹਨੇ ਬਾਲਾ ਹੀ ਤੰਗ ਕਰ ਰੱਖਿਆ ਹੋਰ ਬਾਬਾ ਜੀ ਤੜਕੇ ਦੀ ਸਾਡਾ ਸਾਰਾ ਟੱਬਰ ਬੱਬਲ ਭੂਸੇ ਪਾ ਰੱਖਿਆ ਜੀ ਨੇ ਆ ਭਾਈ ਇਹ ਤਾਂ ਸਰ ਤੋਂ ਚੁੰਨੀ ਲਾ ਦੇ ਹੋਰ ਸੰਤਾ ਤੜਕੇ ਦੇ ਦੁਖੀ ਕਰ ਰੱਖਿਆ ਨੇ ਕੋਈ ਨਹੀਂ ਡਰੋ ਨਾ ਨਹੀਂ ਮਾਤਾ ਤੂੰ ਵੀ ਇਹਨੂੰ ਫੁੱਲ ਤੰਗ ਕਰਦੀ ਆ ਬਾਬਾ ਜੀ ਮਾਰੋ ਨਿੰਗਾ ਇਹ ਤਾਂ ਬਹੁਤ ਅਸੀਂ ਸਾਡੇ ਸਵੇਰੇ ਦਾ ਘਰ ਚ ਕਸਮਾਨ ਪੈ ਰਿਹਾ ਬਾਬਾ ਜੀ ਇਹਨੇ ਤਾਂ ਤੜਕੇ ਦੀ ਨੇ ਬਹੁਤ ਦੁਖੀ ਕਰ ਰੱਖਿਆ ਸਾਨੂੰ ਦੇਖ ਬਾਬਾ ਜੀ ਕੌਣ ਹੈ ਗੁੱਡੀ ਬਾਬਾ ਜੀ ਮੇਰੀ ਨੂੰਹ ਹੈ ਇਹ ਨੀ ਨੂੰਹ ਨੀ ਮੈਂ ਤੇਰੀ ਬਾਬਾ ਜੀ ਛੋਟੀ ਨੂੰਹ ਹੈ ਸਾਡੀ ਇਹ ਹੋਇਆ ਕੀ ਭਾਈ ਇਹਨੂੰ ਦੇਖੋ ਬਾਬਾ ਜੀ ਮਾਰੋ ਨਿੰਗਾ ਜੀ ਬਹੁਤ ਬੜੇ ਔਖੇ ਹੋਏ ਪਏ ਹੋਰ ਬਾਬਾ ਜੀ ਤੜਕੇ ਦਾ ਦੁਖੀ ਕਰ ਰੱਖਿਆ ਸਾਨੂੰ ਨਹੀਂ ਫਵੈ ਰਹੀ ਹੈ ਨਹੀਂ ਫਵੈ ਰਹੀ ਹੈ ਅਲਕ ਨਿਰੰਜਨ ਅਲਕ ਨਿਰੰਜਨ ਭਾਈ ਫੁਲਕਾਰੀ ਦਿਖਾਈ ਦੇ ਰਹੀ ਹੈ ਫੁਲਕਾਰੀ ਦਾ ਕੀ ਰਾਜ਼ ਬਾਬਾ ਜੀ ਇਹ ਮੇਰੀ ਸੱਸ ਦੀ ਫੁਲਕਾਰੀ ਸੀ ਮੈਂ ਤਾਂ ਚੱਕ ਕੇ ਇਹਨੂੰ ਅੱਗ ਲਾਉਣ ਲੱਗੀ ਸੀ ਇਹਨੇ ਚੱਕ ਕੇ ਉੱਤੇ ਲਾ ਦੇ ਅੱਗ ਲਾ ਦੇ ਫਲਬੈਰੀਏ ਸੌਕੜੇ ਅੱਗ ਲਾ ਦੇ ਮੇਰੀ ਫੁਲਕਾਰੀ ਨੂੰ ਕੋਈ ਨਾ ਬੇਬੇ ਗੁੱਸਾ ਨਾ ਕਰ ਤੂੰ ਬੇ ਤੂੰ ਚੁੱਪ ਕਰ ਜਾ ਹਾਂ ਭਾਈ ਦੱਸਤੀ ਹੈ ਤੂੰ ਤੂੰ ਕੀ ਚਾਹਨੀ ਆ ਮੈਂ ਕੁਛ ਨਹੀਂ ਚਾਹੁੰਦੀ ਬਾਬਾ ਜੀ ਇਹਨੂੰ ਕਹਿ ਦੋ ਨੂੰਹਾਂ ਨੂੰ ਤੰਗ ਨਹੀਂ ਕਰਨਾ ਮੇਰੀ ਜਗ੍ਹਾ ਲੈਂਦੀ ਹੈ ਇਹ ਦੇਖੋ ਮੰਨਦੀ ਹੈ ਇਹ ਗੱਲਾਂ ਨੂੰ ਜਾਈਂਗੇ ਇਹਦੇ ਬਚਣਾ ਤੇ ਲੈ ਬਾਬਾ ਬਚਣਾ ਤੇ ਤਾਂ ਜਾਮ ਆ ਕੇ ਜੇ ਮੇਰੀ ਨੂੰਹ ਦਾ ਖਹਿੜਾ ਛੱਡ ਦੂਗੀ ਇਹ ਨੂਰਾ ਖਹਿੜਾ ਤਾਂ ਭਾਈ ਛੱਡ ਦੂਗੀ ਪਰ ਇਹਦੇ ਬਚਣਾ ਤੇ ਜਾਣਾ ਪਊ ਤੈਨੂੰ ਉਹ ਮੈਂ ਬਥੇਰਾ ਕਹਿਣਾ ਤੂੰ ਕਹਿ ਦੇ ਬਾਬੇ ਨੂੰ ਇੱਥੇ ਸਾਹਮਣੇ ਉਹ ਆਪਣੀ ਜਾਨ ਬਖਸ਼ ਦੂ ਚੱਲ ਬਾਬਾ ਮੈਂ ਨਹੀਂ ਨੂੰਹਾਂ ਨੂੰ ਤੰਗ ਕਰਦੀ ਪਰ ਮੇਰੀ ਨੂੰਹ ਦਾ ਖਹਿੜਾ ਛੱਡੇ ਇਹ ਐ ਨਹੀਂ ਜਾਂਦੀ ਮੈਂ ਓਏ ਹਜੇ ਨਹੀਂ ਮੇਰੇ ਸਰਾਧ ਕੌਣ ਪਾਊਗਾ ਬੇਬੇ ਨਹੀਂ ਤੰਗ ਕਰੂੰਗੀ ਦੇਖ ਭਾਈ ਖੇੜਾ ਛੱਡ ਦੇਗੀ ਜਿੰਨਾ ਇਹਨੂੰ ਕਹਿ ਰਹੀ ਅੱਜ ਨੂੰਹਾਂ ਨੂੰ ਤੰਗ ਨਾ ਕਰੇ ਕਰਦੀ ਤਾਂ ਨੂੰਹਾਂ ਨੂੰ ਤੰਗ ਭਾਈ ਨਹੀਂ ਨਹੀਂ ਨੂੰਹਾਂ ਨੂੰ ਤੰਗ ਨਹੀਂ ਕਰਨਾ ਇੱਥੇ ਬਚਨ ਕਰੇ ਮੈਨੂੰ ਇਹ ਲੈ ਬਚਨ ਕਰਕੇ ਜਾ ਭਾਈ ਹੁਣ ਸਾਹਮਣੇ ਬੋਲ ਰਹੀ ਹੈ ਤੇਰੇ ਚੀਜ਼ ਬਸ ਮੇਰੀ ਨੂੰਹ ਦਾ ਖੜਾ ਛੱਡ ਦੇ ਬੇਬੇ ਮੈਂ ਨਹੀਂ ਕਰਦੀ ਆਪਦੀ ਨੂੰਹਾਂ ਨੂੰ ਤੰਗ ਨਹੀਂ ਨੱਕ ਰਗੜ ਉਰੇ ਰਗੜ ਦੇ ਟੇਕ ਦੇ ਮੱਥਾ ਬੇਬੇ ਹਾਂ ਬਾ ਠੀਕ ਹੈ ਲੈ ਬਸ ਮੇਰੀ ਨੂੰਹ ਦਾ ਖੜਾ ਛੱਡ ਦੇ ਬੇਬੇ ਆ ਦੇਖ ਪੁੱਤ ਹੁਣ ਤਾਂ ਨੱਕ ਰਗੜ ਤਾਂ ਹੁਣ ਤੂੰ ਚਲੀ ਜਾ ਇੱਥੋਂ ਮਾਰੋ ਪਾਣੀ ਬਾਬੇ ਜੀ ਭਲੀ ਹੋਵੇ ਭਾਈ ਬਾਬਾ ਬਾਬਾ ਇਹ ਪੱਕਾ ਕੰਮ ਕਰਕੇ ਦੇ ਕਿਤੇ ਅੱਜ ਠੀਕ ਹੋ ਗਈ ਕੱਲ ਨੂੰ ਫੇਰ ਹੋ ਜੇ ਬਾਬਾ ਮੈਨੂੰ ਤਾਂ ਬੜਾ ਡਰ ਲੱਗਦਾ ਸੌਂ ਲੱਗੇ ਹੋ ਗਿਆ ਬਾਬਾ ਜੀ ਕੋਈ ਨਾ ਕੋਈ ਉਹਦੇ ਮੈਂ ਤਾਂ ਅੱਗਾ ਪਾਉਂਦਾ ਨਾ ਗੱਲ ਸੁਪਾ ਦੇਣਾ ਜੇ ਕੋਈ ਸੁੱਖ ਸੁੱਖਾ ਬਾਬਾ ਉਹ ਦੱਸ ਦੋ ਅਸੀਂ ਕਰ ਦਾਂਗੇ ਸਾਰਾ ਕਮਲ ਇਹਦਾ ਸ਼ੁਕਰ ਕਰ ਬਾਬਾ ਨੇ ਆਪਣੀ ਭਲੀ ਕਰਤੀ ਨਹੀਂ ਤਾਂ ਤੈਂ ਤਾਂ ਅੱਜ ਤੁਹਾਡੇ ਕਰਕੇ ਅੱਜ ਬਚ ਗਏ ਅਸੀਂ ਚੱਕ ਆਪਣੀ ਫੁਲਕਾਰੀ ਲੈ ਖੇਡਣੀ ਚਾਹੀਦੀ ਇਹ ਫੁਲਕਾਰੀ ਬੇਬੇ ਦੀ ਫੁਲਕਾਰੀ ਹਜੇ ਤਾਂ ਤਾਜ਼ਾ ਤਾਜ਼ਾ ਖਰਾਬ ਚੱਲ ਠੀਕ ਹੈ ਬਾਬਾ ਜੀ ਚੱਲ ਠੀਕ ਹੈ ਚੰਗਾ ਬਾਬਾ ਜੀ ਹਾਂ ਧੰਨਵਾਦ ਤੁਹਾਡਾ ਮਿਹਰਬਾਨੀ ਕਦੇ ਆ ਜਾਇਓ ਕਿਤੇ ਰੋਟੀ ਪਾਣੀ ਖਾ ਜਾਇਓ ਹਾਂ ਕਰੀਆ
ਗੰਗਾ ਜਲ ਵਾਲੇ ਪਾਣੀ ਨਾਲ ਨਵਾ ਦਿਓ ਘਰੇ ਜਾ ਕੇ ਭਾਈ। ਚਲੋ ਤੁਸੀਂ ਠੀਕ ਹੋ। ਮੈਨੂੰ ਟੱਲੀ ਵਰਗੀ ਮਤਲਬ ਤੂੰ ਕਿਹੜੇ ਵਹਿਮ ਚ ਪੈ ਗਈ, ਕਿੱਥੇ ਤੁਰੀ ਫਿਰਦੀ ਆ? ਤੈਨੂੰ ਮੈਂ ਕੀ ਕਿਹਾ ਸੀ ਵੀ ਮੈਂ ਤੈਨੂੰ ਗੱਲਾਂ ਨਾਲ ਨਹੀਂ ਦਊਂ, ਤੈਨੂੰ ਤਾਂ ਮੈਂ ਕਰਕੇ ਦਿਖਾਉਂਗੀ। ਆ ਗਈ ਨਾ ਬੁੜੀ ਲੈਣ? ਅੱਛਾ ਤੂੰ ਜਾਣ ਕੇ ਕਰਦੀ ਸਵੇਰ ਦੀ ਡਰਾਏ, ਤੈਨੂੰ ਤਾਂ ਸਾਰਾ ਟੱਬਰ ਡਰਾ ਰੱਖਿਆ ਸੀ। ਐ ਨਹੀਂ ਸੂਤ ਆਉਂਦੀ ਬੁੜੀ ਤੇਰੇ ਤੋਂ ਕੱਲੀ ਤੋਂ। ਸਹੀ ਗੱਲ ਆ, ਆ ਗਈ ਨਾ ਸੂਤ ਤੂੰ ਕੀਤਾ, ਸਹੀ ਕੀਤਾ। ਹੁਣ ਆਪਾਂ ਤੰਗ ਤਾਂ ਨਹੀਂ ਕਰਿਆ? ਨਹੀਂ ਤੰਗ ਨਹੀਂ ਕਰੀ, ਚੱਲ ਚੱਲੀ ਚੱਲ। ਬੜਾ ਵਧੀਆ ਕੀਤਾ ਕੰਮ ਤੂੰ, ਵਧੀਆ ਬੁੜੀ ਤਾਂ ਆਪਣੀ ਲੱਗ ਤੇ ਆ ਗਈ। ਚੱਲ ਬਹਾਨੇ ਨਾਲ ਦੋ ਦਿਨ ਆਰਾਮ ਕਰ ਲੈਂਦੇ।